ਸੋ ਮਿਸਟਰ ਸੱਜਣ ਇਹਦਾ ਥੋੜਾ ਜਿਹਾ ਕ੍ਰਿਟਿਸਿਜ਼ਮ ਵੀ ਹੋਇਆ ਸੀ ਵੀ ਪੈਂਡੈਮਿਕ ਦੇ ਵਿੱਚ ਇਲੈਕਸ਼ਨ ਕਾਹਦੇ ਲਈ ਕਰਾਇਆ, ਉਹਦੇ ਬਾਰੇ ਤੁਹਾਡੇ ਕੀ ਖਿਆਲ? ਪਹਿਲਾਂ ਜਿਹੜੇ ਇਦਾਂ ਦੋਸਤ ਹੈਗੇ ਕੰਜ਼ਰਵੇਟਿਵ ਸਪੋਰਟ ਕਰਦੇ, ਉਹਨਾਂ ਨੇ ਮੈਨੂੰ ਕਿੰਨੀ ਵਾਰੀ ਕਿਹਾ that thank God you guys got elected because ਜੇ ਕੰਜ਼ਰਵੇਟਿਵ ਗਵਰਨਮੈਂਟ ਹੁੰਦੀ ਉਹਨੇ ਇਦਾਂ ਦੇ ਪ੍ਰੋਗਰਾਮ ਨਹੀਂ ਜਾਣੇ ਸੀਗੇ ਸਾਡੇ ਸਪੋਰਟ ਕਰਨ ਲਈ। ਸੋ ਮਿਸਟਰ ਸੱਜਣ ਤੁਸੀਂ ਜਿਹਦਾ ਮਾਈਨੋਰਿਟੀ ਜਾਂ ਕੇਸਧਾਰੀ ਸਿੱਖ ਆ, ਇਹ ਸਿੱਖ ਕਮਿਊਨਿਟੀ ਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਮਾਈਨਰ ਕਮਿਊਨਿਟੀ, ਪਰ ਜਦੋਂ ਤੁਸੀਂ ਐਜ਼ ਏ ਡਿਫੈਂਸ ਮਿਨਿਸਟਰ ਦੇ ਤੌਰ ਤੇ ਦੂਜੇ ਮੁਲਕਾਂ 'ਚ ਜਾਂਦੇ ਆ, ਸਪੈਸ਼ਲੀ ਵੈਨ ਯੂ ਵੈਂਟ ਟੂ ਦਾ ਵਾਈਟ ਹਾਊਸ, ਤੁਹਾਨੂੰ ਪਹਿਲੀ ਗੱਲ ਤਾਂ ਪਰਸਨਲ ਤੌਰ ਤੇ ਕਿਸ ਤਰ੍ਹਾਂ ਫੀਲ ਹੁੰਦਾ ਹੈ ਤੇ ਲੋਕਾਂ ਦਾ ਰਿਐਕਸ਼ਨ ਕਦੇ ਇਹ ਤਾਂ ਨਹੀਂ ਹੋਇਆ ਵੀ ਕੋਈ ਰੇਸਿਸਟ ਕਮੈਂਟ ਜਾਂ ਕਿਸੇ ਨੇ ਗਲਤ ਗੱਲ ਕਹੀ ਹੋਵੇ? No, in fact, actually, ਜਦੋਂ ਮੈਂ ਆਪਣੀ ਇੰਟਰਨੈਸ਼ਨਲ ਟਰੈਵਲ ਸ਼ੁਰੂ ਕੀਤੀ ਹੈ ਨਾ, ਕਿੰਨਾ humble, I was very humbled ਸਾਨੂੰ ਕਿੰਨੀ ਰਿਸਪੌਂਸ ਜਿਹੜਾ ਮਿਲਿਆ, not just the White House. I mean, President Obama ਨੂੰ ਮਿਲਿਆ ਸੀਗਾ in the White House with the Prime Minister, but even President Trump, ਜਿੱਥੇ ਵੀ ਗਿਆ fully respect, because ਉਹਨੂੰ ਆਪਣੀ ਜਿਹੜੀ ਸਾਡੀ ਹਿਸਟਰੀ ਦੇਖੀ ਹੈਗੀ ਆ, that ਉਹ ਪੂਰੀ ਰਿਸਪੈਕਟ ਦਿੰਦੇ ਸੀ। ਪਰ ਉਹਦੇ ਨਾਲ ਜੇ ਆਪਾਂ ਦੇਖੀਏ ਜਿਹੜਾ ਸਿਸਟੈਮਿਕ ਰੇਸਿਜ਼ਮ ਹੈ ਉਹ ਕਾਫੀ ਵੱਧ ਰਿਹਾ, ਸਪਰੈਡ ਹੋ ਰਿਹਾ, ਤੇ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਜਿਸ ਤਰ੍ਹਾਂ ਕਿ ਆਪਾਂ ਕਦੇ ਕੈਨੇਡਾ ਦੇ ਵਿੱਚ ਨਹੀਂ ਦੇਖਿਆ ਐਂਟੀ ਵੈਕਸਰਸ, ਐਂਟੀ ਮਾਸਕਰਸ, ਉਹਨਾਂ ਨੇ ਪ੍ਰਾਈਮ ਮਿਨਿਸਟਰ ਦੀ ਰੈਲੀਆਂ ਨੂੰ ਡਿਸਟਰਬ ਕਰਨਾ, ਹਸਪੀਟਲਾਂ ਦੇ ਅੱਗੇ ਉਹਨਾਂ ਨੇ ਜਿਹੜੇ ਫਰਸਟ ਲਾਈਨ ਵਰਕਰਸ ਹੈ ਜਿਨ੍ਹਾਂ ਨੇ ਕਿ ਆਪਾਂ ਨੂੰ ਪੈਂਡੈਮਿਕ 'ਚ ਬਚਾ ਕੇ ਰੱਖਿਆ, ਉਹਨਾਂ ਨੂੰ ਹਰਾਸ ਕਰਨਾ। ਜਿਹੜੇ ਇਦਾਂ ਚਾਹੁੰਦੇ ਹੈਗੇ ਆ, the reason they do is ਸਾਨੂੰ ਡਰਾਉਣ ਕਰਨ ਲਈ, because they don't want us to succeed, because ਜਿੰਨਾ ਅਸੀਂ success ਸਾਨੂੰ ਮਿਲੀ ਹੈ, ਜਿੰਨੇ ਸਾਨੂੰ positions ਮਿਲੀ ਹੈ, it becomes permanent. ਐਂਡ ਮਿਸਟਰ ਸੱਜਣ ਕੈਥੋਲਿਕ ਦੇ ਆਪਣੇ ਜਿਹੜੇ ਹੈੱਡ ਕਹਿ ਲਓ ਜਾਂ ਮਿਸਟਰ ਪੋਪ ਹੈਗੇ ਆ, ਮਤਲਬ ਉਹਨਾਂ ਨੇ ਜਿਵੇਂ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਇੱਥੇ ਆ ਕੇ ਮਾਫੀ ਮੰਗਣੀ ਚਾਹੀਦੀ, ਉਹਨਾਂ ਨੂੰ ਕੀ ਮਾਫੀ ਮੰਗਣ ਝਿਜਕ ਹੈ ਜਦੋਂ ਕਿ ਇੰਨੇ ਆਪਣੇ ਕਾਮੇ ਕੱਟ ਮਾਰੂ ਦੀ ਉਹਨਾਂ ਨੇ ਮਾਫੀ ਮੰਗੀ, ਕਿਉਂਕਿ ਆਪਣੇ ਜਿਹੜੇ ਲੋਕਾਂ ਨੂੰ ਇਹਨਾਂ ਨੇ ਵਾਪਸ ਮੋੜਤਾ ਸੀਗਾ। ਸੋ ਮਤਲਬ ਇਨ ਦਿਸ ਟਾਈਮ ਐਂਡ ਏਜ ਵਾਟਸ ਪੋਪ ਇਜ਼ ਥਿੰਕਿੰਗ ਨਾਟ ਅਪੋਲੋਜਾਈਜ਼ਿੰਗ? ਬਸ ਚਾਹੁੰਦੇ ਸੀ, ਓਨਲੀ ਥਿੰਗ ਵੀ ਵਾਂਟਡ ਵਾਸ ਅਪੋਲੋਜੀ, ਇੱਕ ਐਕਨੋਲਜਮੈਂਟ, ਉਹਦੇ ਨਾਲ ਹੀਲਿੰਗ ਸ਼ੁਰੂ ਹੋ ਜਾਂਦੀ ਆ। So that's why ਜਿਹੜੀ apology ਹੈਗੀ from the Catholic Church, from the Pope is so important. ਸਤਿ ਸ਼੍ਰੀ ਅਕਾਲ ਐਂਡ ਵੈਲਕਮ ਟੂ ਸਪੈਸ਼ਲ ਐਡੀਸ਼ਨ ਵਿਦ CJ ਸਿੱਧੂ। ਤੁਹਾਨੂੰ ਪਤਾ ਹੀ ਹੈ ਕਿ ਇਟਸ ਅ ਡਿਸੀਜਨ 2021 ਟਾਈਮ ਐਂਡ on Monday September 20th we're heading to the polls। ਉਸ ਦੇ ਸਦਕੇ ਅਸੀਂ ਕਾਫੀ ਜਿਹੜੇ ਪ੍ਰੋਗਰਾਮ ਹੈ ਤੁਹਾਨੂੰ ਗੱਲਬਾਤ ਕਰਾ ਰਹੇ ਹਾਂ, ਜਿਹੜੇ ਕੈਂਡੀਡੇਟਸ ਹੈ ਉਹਨਾਂ ਤੋਂ। ਹਾਲਾਂਕਿ ਇਹ ਤੁਸੀਂ ਕੁਐਸਚਨ ਨਹੀਂ ਪੁੱਛ ਸਕਦੇ, ਪਰ ਉਹਨਾਂ ਦਾ ਜਿਹੜਾ ਪੁਆਇੰਟ ਆਫ ਵਿਊ ਹੈ ਤੁਹਾਨੂੰ ਆਪਣੇ ਸਮਝਣ ਦਾ ਮੌਕਾ ਮਿਲੂਗਾ। ਅੱਜ ਮੇਰੇ ਨਾਲ ਸ਼ਾਮਲ ਹੋ ਰਹੇ ਹੈ no other than our defense minister Mr. Harjit Singh Sajjan, ਜਿਹੜੇ ਕਿ ਮਿਨਿਸਟਰ ਆਫ ਨੈਸ਼ਨਲ ਡਿਫੈਂਸ since 2015 ਐਂਡ ਇਹਨਾਂ ਨੇ ਫਿਰ ਆਰਮੀ ਦੇ ਵਿੱਚ ਕੰਮ ਕਰਨ ਤੋਂ ਬਾਅਦ ਐਂਡ ਵੈਨਕੂਵਰ ਪੁਲਿਸ ਡਿਪਾਰਟਮੈਂਟ ਐਜ਼ ਏ ਡਿਟੈਕਟਿਵ ਇਹਨਾਂ ਨੇ ਫਿਰ ਲਿਬਰਲ ਪਾਰਟੀ ਕੈਂਡੀਡੇਟ ਦੇ ਤੌਰ ਤੇ ਵੈਨਕੂਵਰ ਸਾਊਥ ਰਾਈਡਿੰਗ ਤੋਂ ਇਹਨਾਂ ਨੇ ਹਾਊਸ ਆਫ ਕਾਮਨ 'ਚ ਗਏ ਤੇ ਫਿਰ ਇਹ ਆਪਣੇ ਮਿਨਿਸਟਰੀ ਦੇ ਵਿੱਚ ਸ਼ਾਮਲ ਹੋਏ। ਐਂਡ ਉਸ ਤੋਂ ਇਲਾਵਾ ਮਿਸਟਰ ਸਾਜਨ ਜਿਹੜੇ ਹੈਗੇ ਆ, ਇਹਨਾਂ ਦਾ ਜਿਹੜਾ ਜਨਮ ਹੈਗਾ September 6 1970 ਹੁਸ਼ਿਆਰਪੁਰ ਤੋਂ, ਐਂਡ 5 ਸਾਲ ਦੀ ਉਮਰ 'ਚ ਇਹ ਕੈਨੇਡਾ ਆ ਗਏ ਸੀਗੇ ਤੇ ਇੱਥੇ ਇਹਨਾਂ ਦੇ ਵਾਈਫ ਮਿਸਿਸ ਕੁਲਜੀਤ ਕੌਰ ਜਿਹੜੇ ਕਿ ਫੈਮਿਲੀ ਫਿਜੀਸ਼ੀਅਨ ਹੈ, ਇਹਨਾਂ ਦਾ 96 ਵਿਆਹ ਹੋਇਆ, 2 ਇਹਨਾਂ ਦੇ ਬੱਚੇ ਹੈ, ਸਨ ਐਂਡ ਡਾਟਰ ਅਰਜੁਨ ਐਂਡ ਜੀਵਤ। ਸੋ ਮਿਸਟਰ ਸੱਜਨ, ਵੈਲਕਮ ਟੂ CJ ਸਿੱਧੂ ਸਪੈਸ਼ਲ ਐਡੀਸ਼ਨ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਿਸਟਰ ਸੱਜਣ, ਤੁਸੀਂ ਪਹਿਲਾਂ ਸਭ ਤੋਂ ਸਾਡੇ ਜਿਹੜੇ ਵਿਊਅਰਸ ਹੈ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਬਸ ਪਹਿਲੇ ਸਾਰੇ ਵਿਊਅਰਸ ਨੂੰ ਧੰਨਵਾਦ ਕਰਨਾ ਚਾਹੁੰਦਾ। ਦੇਖੋ ਜਿਹੜੀ ਹੁਣ ਆਪਣਾ ਇਲੈਕਸ਼ਨ ਹੈਗਾ, ਆਪਣੇ ਕਮਿਊਨਿਟੀ ਨੇ ਕਿੰਨੀ ਮੁਸ਼ਕਿਲ ਦੇ ਨਾਲ ਸਾਨੂੰ ਆਪਣਾ ਵੋਟ ਦਾ ਹੱਕ ਸਾਨੂੰ ਮਿਲਿਆ। ਹੁਣ ਅਸੀਂ ਦੇਖੋ ਆਪਣੇ ਸਕਸੈਸ ਦੇ ਨਾਲ ਸਾਰੇ ਇਕੱਠੇ ਹੋ ਕੇ ਆਪਣਾ ਐਕਸਰਸਾਈਜ਼ ਕਰ ਸਕਦੇ। ਪਰ ਇਹ ਵੀ ਦੇਖੋ ਹੁਣ ਜਿਹੜੀ ਸਾਡੀ ਆਪਣੀ ਲਿਬਰਲ ਪਾਰਟੀ ਹੈਗੀ, ਜਿਹੜੀ ਦੇਖੋ ਆਪਣੇ ਕਮਿਊਨਿਟੀਜ਼ ਨੂੰ
ਕਿੰਨੀ opportunity ਦਿੱਤੀ, ਕਿੰਨੀ ਆਪਣੀ ਜ਼ਿੰਮੇਵਾਰੀ ਦਿੱਤੀ। ਹੁਣ ਇਹ ਹੁਣ ਇੱਕ ਹੋਰ ਮੌਕਾ ਹੈਗਾ to exercise that right to vote, but also ਜਿਹੜੀ ਆਪਣੀ future ਦਾ ਦੇਖਣਾ ਹੋਣਾ ਆਪਣੀ country ਦਾ, that under the leadership of Justin Trudeau, ਦੇਖੋ ਅਸੀਂ pandemic ਦੇ ਵਿੱਚ ਆਪਣੇ ਹੁਣ number one in the world when it comes to vaccine, ਜਿਨ੍ਹਾਂ ਨੂੰ support ਚਾਹੀਦੀ ਸੀਗੀ, whether it's personal families or businesses, ਉਹਨਾਂ ਨੂੰ ਵੀ ਮਿਲ ਗਈ। ਸੋ ਇਹ ਜਿਹੜੇ ਹੁਣ ਨੈਕਸਟ ਸਟੈਪ ਹੈਗਾ, ਇਹ ਬਹੁਤ ਜ਼ਰੂਰੀ ਹੈਗਾ ਇਹ ਜਿਹੜਾ ਇਲੈਕਸ਼ਨ, ਬਿਕਾਜ਼ ਅਸੀਂ ਕੰਟਰੀ ਦਾ ਫਿਊਚਰ ਦੀ ਹੁਣ ਡਿਸਾਈਡ ਕਰਨਾ। ਸੋ ਮਿਸਟਰ ਸੱਜਣ, ਇਹਦਾ ਥੋੜਾ ਜਿਹਾ ਕ੍ਰਿਟਿਸਿਜ਼ਮ ਵੀ ਹੋਇਆ ਸੀ ਵੀ ਪੈਂਡੈਮਿਕ ਦੇ ਵਿੱਚ ਇਲੈਕਸ਼ਨ ਕਾਹਦੇ ਲਈ ਕਰਾਇਆ, ਉਹਦੇ ਬਾਰੇ ਤੁਹਾਡੇ ਕੀ ਖਿਆਲ ਹੈ? ਨਹੀਂ, ਫਰਸਟ ਆਫ ਆਲ ਇਹ ਜਿਹੜਾ ਇਲੈਕਸ਼ਨ ਬਹੁਤ ਜ਼ਰੂਰੀ ਸੀ, ਬਿਕਾਜ਼ ਐਜ਼ ਮੈਂ ਕਿਹਾ ਜਿਹੜਾ ਹੁਣ ਸਾਡੇ ਪੈਂਡੈਮਿਕ ਦਾ ਸੀਗਾ, ਬਟ ਦੇਖੋ ਆਪਣਾ ਜਿਹੜੀ ਸਾਡੀ ਲਿਬਰਲ ਪਾਰਟੀ ਗਵਰਨਮੈਂਟ ਸੀ, ਇਹ ਹੁਣ ਸਾਰਿਆਂ ਨੂੰ ਪਤਾ ਲੱਗਦਾ ਦੀ ਇੰਪੋਰਟੈਂਸ ਆਫ ਗਵਰਨਮੈਂਟ। ਮੇਰੇ ਜਿਹੜੇ ਪਹਿਲਾਂ ਜਿਹੜੇ ਇੱਦਾਂ ਦੋਸਤ ਹੈਗੇ ਕੰਜ਼ਰਵੇਟਿਵ ਸਪੋਰਟ ਕਰਦੇ, ਉਹਨਾਂ ਨੇ ਮੈਨੂੰ ਕਿੰਨੀ ਵਾਰੀ ਕਿਹਾ that thank God you guys got elected, because ਜੇ ਕੰਜ਼ਰਵੇਟਿਵ ਗਵਰਨਮੈਂਟ ਹੁੰਦੀ, ਉਹਨੇ ਇੱਦਾਂ ਦੇ ਪ੍ਰੋਗਰਾਮ ਨਹੀਂ ਲਿਆਉਣੇ ਸੀਗੇ ਸਾਡੇ ਸਪੋਰਟ ਕਰਨ ਲਈ। ਹੁਣ ਅਸੀਂ ਸਾਡੀ ਵੈਕਸੀਨੇਸ਼ਨ ਰੇਟ ਇਜ਼ ਇਨਕਰੀਸਿੰਗ, we're number one in the world, ਆਪਣੀ ਇਕਨੋਮੀ ਰਿਕਵਰ ਹੋਣ ਲੱਗ ਪਈ ਹੈ। ਪਰ ਹੁਣ ਜਿਹੜੇ ਅਸੀਂ ਡਿਸੀਜਨ ਬਣਾਉਣੇ ਹੈਗੇ ਆ, it's monumental, ਕਿਹੜੀ ਆਪਣੀ ਡਾਇਰੈਕਸ਼ਨ ਆਪਣੇ ਕੰਟਰੀ ਨੂੰ ਲੈ ਕੇ ਜਾਣਾ। So rather than ਜਿਹੜੇ ਹੁਣ politicians ਆਪਣੇ ਉੱਤੇ House of Commons decide ਕਰੀਏ, it's very important that in an election, Canadian citizens decide the direction that a country should go. So ਜਦੋਂ ਤੁਸੀਂ ਇੰਨਾ ਆਪਣੇ ਇਨਵੈਸਟਮੈਂਟ ਕਰਨੀ, ਆਪਣੇ ਡਾਇਰੈਕਸ਼ਨ ਜਿਹੜਾ ਦੇਖਣਾ ਹੈਗਾ, it's important that Canadians ਦੇਖਣ ਕਿ ਕਿਹੜੇ ਪਾਸੇ ਨੂੰ ਆਪਣੇ ਜਿਹੜੇ ਡਿਫਰੈਂਟ ਪਾਰਟੀਜ਼ ਆਪਣੀ ਕੰਟਰੀ ਨੂੰ ਲੈ ਕੇ ਜਾਣਾ ਚਾਹੁੰਦੇ ਹੈਗੇ ਆ। ਜਿਹੜੇ ਲਿਬਰਲ ਪਾਰਟੀ ਸੀ ਆਪਣੇ ਕੰਟਰੀ ਨੂੰ ਇਨਵੈਸਟ ਕਰਨਾ ਚਾਹੁੰਦੇ, ਜਿਹੜੇ ਇਨਕਲੂਸਿਵਿਟੀ ਹੈਗੀ ਆ, ਆਪਣੇ ਡਾਇਵਰਸਿਟੀ, but ਜਿੱਦਾਂ ਹੁਣ ਤੁਸੀਂ ਦੇਖਿਆ ਹੈਗਾ ਉੱਦਾਂ ਦੀ ਅਸੀਂ ਮਦਦ ਕਰੂੰਗੇ। ਐਂਡ ਔਨ ਕੰਟਰਾਸਟ ਤੁਸੀਂ ਏਰਨ ਟੂ ਦਾ ਕੰਜ਼ਰਵੇਟਿਵ ਚੰਗੀ ਤਰ੍ਹਾਂ ਦੇਖਿਆ ਹੈਗਾ, ਉਹ ਸਾਨੂੰ ਮੁੜ ਕੇ ਲੈ ਕੇ ਜਾਣਾ ਚਾਹੁੰਦਾ ਹੈਗਾ, whether it's military rifle ban ਜਿਹੜਾ ਰਿਪੀਲ ਕਰਨਾ ਚਾਹੁੰਦੇ ਹੈਗੇ ਆ। ਹਾਲੇ ਵੀ ਨਹੀਂ ਕਹਿੰਦਾ that ਜੇਸਨ ਕੈਨੀ ਨੇ ਆਪਣਾ ਜਿਹੜਾ ਪੈਂਡੈਮਿਕ ਦਾ ਰਿਸਪੌਂਸ ਹੈਗਾ ਉਹਨੂੰ ਮਾੜਾ ਕੀਤਾ, ਬਿਕਾਜ਼ ਉਹ ਕਹਿ ਨਹੀਂ ਹਾਲੇ ਸਕਦਾ। ਸੋ ਜਿਹੜਾ ਦੇਖੋ ਜਿਹੜੀ ਮੈਨੇਜਮੈਂਟ ਆਪਣੀ ਪੈਂਡੈਮਿਕ ਦੀ ਹੈ, ਜੇ ਤੁਸੀਂ ਏਰਨ ਟੂਲ ਨੂੰ ਜੇ ਉਹਨਾਂ ਨੂੰ ਮੌਕਾ ਮਿਲੇ, ਜਸਟ ਲਾਈਕ ਅਲਬਰਟਾ ਜੇਸਨ ਕੈਨੀ ਨੇ, ਉੱਦਾਂ ਹੀ ਇਹ ਹੋਣਾ ਹੈਗਾ। ਸੋ ਇਹ ਇਲੈਕਸ਼ਨ ਵੈਰੀ ਇੰਪੋਰਟੈਂਟ ਹੈਗੀ ਟੂ ਮੇਕਿੰਗ ਸ਼ੋਰ that we go in the right direction. ਸੋ ਮਿਸਟਰ ਸੱਜਣ, ਤੁਸੀਂ ਜਿੱਦਾਂ ਮਾਈਨੋਰਿਟੀ ਜਾਂ ਕੇਸਧਾਰੀ ਸਿੱਖ ਆ, ਇਹ ਸਿੱਖ ਕਮਿਊਨਿਟੀ ਨੂੰ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ, ਮਾਈਨਰ ਕਮਿਊਨਿਟੀ। ਪਰ ਜਦੋਂ ਤੁਸੀਂ ਐਜ਼ ਏ ਡਿਫੈਂਸ ਮਿਨਿਸਟਰ ਦੇ ਤੌਰ ਤੇ ਦੂਜੇ ਮੁਲਕਾਂ 'ਚ ਜਾਂਦੇ ਆ, ਸਪੈਸ਼ਲੀ ਵੈਨ ਯੂ ਵੈਂਟ ਟੂ ਦਾ ਵਾਈਟ ਹਾਊਸ, ਤੁਹਾਨੂੰ ਪਹਿਲੀ ਗੱਲ ਤਾਂ ਪਰਸਨਲ ਤੌਰ ਤੇ ਕਿਸ ਤਰ੍ਹਾਂ ਫੀਲ ਹੁੰਦਾ, ਤੇ ਲੋਕਾਂ ਦਾ ਰਿਐਕਸ਼ਨ ਕਦੇ ਇਹ ਤਾਂ ਨਹੀਂ ਹੋਇਆ ਵੀ ਕੋਈ ਰੇਸਿਸਟ ਕਮੈਂਟ ਜਾਂ ਕਿਸੇ ਨੇ ਗਲਤ ਗੱਲ ਕਹੀ ਹੋਵੇ? No, in fact, actually, ਜਦੋਂ ਮੈਂ ਆਪਣੀ ਇੰਟਰਨੈਸ਼ਨਲ ਟਰੈਵਲ ਸ਼ੁਰੂ ਕੀਤੀ ਹੈ ਨਾ, ਕਿੰਨਾ I was very humbled, ਸਾਨੂੰ ਕਿੰਨੀ ਰਿਸਪੌਂਸ ਜਿਹੜਾ ਮਿਲਿਆ, not just the White House. I mean, President Obama ਨੂੰ ਮੈਂ ਮਿਲਿਆ ਸੀਗਾ in the White House with the Prime Minister, but even President Trump, ਜਿੱਥੇ ਮੈਂ ਗਿਆ, fully respect, because ਉਹਨੂੰ ਆਪਣੀ ਜਿਹੜੀ ਸਾਡੀ ਹਿਸਟਰੀ ਦੇਖੀ ਹੈਗੀ ਆ, that ਉਹ ਪੂਰੀ ਰਿਸਪੈਕਟ ਦਿੰਦੇ ਸੀ। ਜਦੋਂ ਮੈਂ even ਜਦੋਂ ਮੈਂ ਕੁਵੈਤ ਗਿਆ ਸੀ, ਉੱਥੇ ਮੈਂ ਡਿਫੈਂਸ ਮਿਨਿਸਟਰ ਨਾਲ ਮਿਲਿਆ ਸੀਗਾ, ਬਟ ਜਦੋਂ ਮੈਂ ਉੱਥੇ ਪਹੁੰਚਾ, ਉਹ ਆਪਣਾ ਜਿਹੜਾ ਕੰਟਰੀ ਦਾ ਅਮੀਰ ਔਰ ਕਿੰਗ, ਉਹ ਮਿਲਣਾ ਚਾਹੁੰਦੇ ਸੀਗੇ, ਬਿਕਾਜ਼ ਉਹ ਵੀ ਦੇਖਣਾ ਚਾਹੁੰਦੇ ਸੀਗੇ that ਦੇਖੋ ਕੈਨੇਡਾ ਦੇ ਵਿੱਚ ਆਪਣੀ ਕਿੰਨੀ ਡਾਇਵਰਸਿਟੀ ਉੱਥੇ ਐਸ ਪੋਜੀਸ਼ਨ ਨਾਲ ਉੱਥੇ ਦੇਖ ਸਕਦੇ। ਉਹਨਾਂ ਨਾਲ ਵੀ ਗੱਲ ਕੀਤੀ ਸੀ। ਜਦੋਂ ਮੈਂ ਜਾਰਡਨ ਗਿਆ ਸੀ, ਉੱਥੋਂ ਆਫਟਰ ਡਿਫੈਂਸ ਮਿਨਿਸਟਰ ਉੱਥੇ ਜਿਹੜਾ ਗੱਲਬਾਤ ਕਰਕੇ, the king of Jordan wanted to meet as well, because he saw that ਜਿਹੜੀ ਆਪਣੇ country ਦੀ diversity ਹੈਗੀ ਆ, ਅਸੀਂ ਕਿੰਨਾ demonstrate ਕਰਦੇ। but ਭਾਈ ਸਾਹਿਬ and to all the viewers, ਇਹ ਜਿਹੜੀ diversity ਹੈਗੀ, you need a strong leadership, but under Justin Trudeau ਦੇਖੋ ਕਿੰਨਾ ਉਹਨੇ, and not just words, he turned it into action, but ਇਹ imagine that ਜਿਹੜਾ ਮੈਸੇਜ ਹੈਗਾ ਆਪਣੇ ਨਿਆਣਿਆਂ ਨੂੰ ਜਿਹੜਾ ਅਸੀਂ ਭੇਜਦੇ ਹੈਗੇ, that ਦੇਖੋ ਤੁਹਾਨੂੰ ਜ਼ਿੰਮੇਵਾਰੀ, ਦੇਖੋ ਕਿੱਥੇ ਤੱਕ ਤੁਸੀਂ ਪਹੁੰਚ ਸਕਦੇ ਆ। ਹੁਣ ਪ੍ਰਾਈਮ ਮਿਨਿਸਟਰ ਆਲਵੇਜ਼ ਕਹਿੰਦੇ ਹੁੰਦੇ that it doesn't end with you, that ਤੁਸੀਂ ਹੁਣ ਆਪਣਾ ਹੋਰ ਆਪਣੀ ਤਰੱਕੀ ਕਰੋ। That's that powerful message. ਹੁਣ ਜਦੋਂ ਦੇਖੋ it's been humble that ਦੇਖੋ ਆਪਣਾ ਜਿਹੜਾ ਦਸਤਾਰ ਦਾ ਆਪਣੀ ਜਿਹੜਾ ਇੰਟਰਨੈਸ਼ਨਲੀ ਸਾਨੂੰ ਰੈਕਗਨੀਸ਼ਨ ਕਿੰਨੀ ਮਿਲੀ ਹੈ, it's not because of me, ਇਹ ਸੀਗਾ ਡਾਇਰੈਕਟਲੀ ਜਿਹੜੇ ਆਪਣੇ ਪਹਿਲਾਂ ਆਪਣੇ ਕੈਨੇਡਾ ਆਏ ਸੀਗੇ, ਉਹਨੇ ਕਿੰਨੇ ਮੁਸ਼ਕਿਲ ਦੇ ਨਾਲ ਜਿਹੜੇ ਕੰਮਾਂ ਕਾਜ ਮੌਜੂਦ ਆਏ ਸੀ, ਔਰ ਜਦੋਂ ਕਿੰਨੇ ਮੁਸ਼ਕਿਲ ਦੇ ਨਾਲ ਸਾਨੂੰ ਵੋਟ ਦਾ ਹੱਕ ਮਿਲਿਆ, ਇਹ ਉਹਨਾਂ ਦੀ ਲੈਗੇਸੀ ਹੈਗੀ ਆ। we're the recipients of that success. ਐਂਡ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਕਿਹਾ ਮਿਸਟਰ ਸੱਜਣ ਕਿ
ਜਿਵੇਂ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਡਾਇਵਰਸਿਟੀ ਇਜ਼ ਆਵਰ ਸਟਰੈਂਥ ਨਾਟ ਆਵਰ ਵੀਕਨੈਸ, ਪਰ ਉਹਦੇ ਨਾਲ ਜੇ ਆਪਾਂ ਦੇਖੀਏ ਜਿਹੜਾ ਸਿਸਟੈਮਿਕ ਰੇਸਿਜ਼ਮ ਹੈ ਉਹ ਕਾਫੀ ਵੱਧ ਰਿਹਾ, ਸਪਰੈਡ ਹੋ ਰਿਹਾ, ਤੇ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਜਿਸ ਤਰ੍ਹਾਂ ਕਿ ਆਪਾਂ ਕਦੇ ਕੈਨੇਡਾ ਦੇ ਵਿੱਚ ਨਹੀਂ ਦੇਖਿਆ ਐਂਟੀ ਵੈਕਸਰਸ, ਐਂਟੀ ਮਾਸਕਰਸ, ਉਹਨਾਂ ਨੇ ਪ੍ਰਾਈਮ ਮਿਨਿਸਟਰ ਦੀ ਰੈਲੀਆਂ ਨੂੰ ਡਿਸਟਰਬ ਕਰਨਾ, ਹੌਸਪੀਟਲਾਂ ਦੇ ਅੱਗੇ ਉਹਨਾਂ ਨੇ ਜਿਹੜੇ ਫਰਸਟ ਲਾਈਨ ਵਰਕਰਸ ਹੈ ਜਿਨ੍ਹਾਂ ਨੇ ਕਿ ਆਪਾਂ ਨੂੰ ਪੈਰਾਡੈਮਿਕ 'ਚ ਬਚਾ ਕੇ ਰੱਖਿਆ, ਉਹਨਾਂ ਨੂੰ ਹਰਾਸ ਕਰਨਾ, ਮਤਲਬ ਬੜੀ ਮਾੜੀ ਗੱਲ ਹੈ। ਤੁਹਾਡੇ ਕੀ ਉਸ ਬਾਰੇ ਖਿਆਲ ਹੈ? Well, first of all, it's extremely hurtful and disappointing. ਜਿਹੜਾ ਇਹ ਹੁੰਦਾ, I mean, ਜਿਹੜੇ anti-maskers ਹੈਗੇ ਆ, ਜਿਹੜੇ protest ਕਰਦੇ, sure, ਸਾਡੇ country ਦੇ ਵਿੱਚ everybody has the right for peaceful protest. But ਦੇਖੋ hospital ਜਾ ਕੇ ਜਿਹਨੇ doctors, nurses, ਜਿਹਨੇ ਇਹਨਾਂ ਨੇ ਆਪਣਾ ਦੇਖੋ 1.5 ਸਾਲ ਲਈ ਤੇ ਜ਼ਿਆਦਾ ਲਈ ਆਪਣਾ they put their own life on the line to help us. That it's not right. But ਜਿਹੜੀ actually ਤੁਸੀਂ ਗੱਲਬਾਤ ਜਿਹੜੀ ਆਪਣਾ systemic racism ਹੈਗੀ, ਦੇਖੋ ਹੁਣ ਆਪਾਂ ਕਿੰਨੇ ਵਾਇਲੈਂਸ ਐਕਟਸ ਵੀ ਆਪਣੇ ਕੰਟਰੀ ਦੇ ਵਿੱਚ ਦੇਖੇ। ਇਹ ਜਿਹੜਾ ਹੈਗਾ, ਇਹ ਜਿਹੜਾ ਸਾਡਾ ਕੰਮ, ਜਿਹੜੇ ਪਹਿਲਾਂ ਆਪਣੇ ਜਿਹੜੇ ਕਮਿਊਨਿਟੀ ਦੇ ਉੱਤੇ ਆਏ ਸੀਗੇ, ਉਹਨੇ ਜਿਹੜੇ ਦੇਖਿਆ ਸੀਗਾ, ਸ਼ੋਰ ਥੋੜਾ it is better, but the fight is not over, and it's important for us to send a very strong message that ਦੇਖੋ ਆਪਣਾ ਜਿਹੜਾ ਹੁਣ ਲੀਡਰ ਹੈਗਾ ਪੂਰੀ he stands by his word, responsibility ਸਾਨੂੰ ਦਿੰਦਾ ਹੈਗਾ, but leadership ਚਾਹੀਦਾ, but not all the leaders do that. Aaron O'Toole, ਉਹਨਾਂ ਦੇ ਜਿਹੜੇ members of parliament ਹੈਗੇ, ਹੱਲੇ ਵੀ ਕਈਆਂ ਦੇ ਜਿਹੜੇ ਉਹਨਾਂ ਦੇ viewpoints ਹੈਗੇ ਹੱਲੇ ਵੀ denounce ਨਹੀਂ ਕਰਦੇ ਹੈਗੇ। So we have to be very careful about this, because one thing's for sure, ਜਿਹੜੇ ਇਦਾਂ ਚਾਹੁੰਦੇ ਹੈਗੇ ਆ, the reason they do is ਸਾਨੂੰ ਡਰਾਉਣ ਕਰਨ ਲਈ, because they don't want us to succeed, because ਜਿੰਨਾ ਅਸੀਂ success ਸਾਨੂੰ ਮਿਲੀ ਹੈ, ਜਿੰਨੇ ਸਾਨੂੰ positions ਮਿਲੀ ਹੈ, it becomes permanent. Because ਮੈਂ always ਕਹਿੰਦਾ ਹੁੰਦਾ, ਜਿਹੜੀ ਹੁਣ ਮੈਨੂੰ honor ਮਿਲੀ ਹੈਗੀ ਹੈ ਇਸ position ਦੀ, ਇਹ ਮੇਰੀ honor ਨਹੀਂ ਹੈਗੀ, ਇਹ ਸਾਡੀ community ਦੀ, but if it ends with me, we have failed. My personal goal ਜਿਹੜਾ ਹੈਗਾ when I got into politics, ਜਿਹੜੇ ਸਾਡੇ younger generations ਹੈਗੇ ਆ, ਉਹਨਾਂ ਨੂੰ lift them up, so that I always say, ਜਿਹਨਾਂ ਨੂੰ ਕਈ ਵਾਰੀ ਮੈਂ ਮਿਲਦਾ ਹੋਊਗਾ ਆਪਣੇ riding, I tell them, I want you to take my job, and then afterwards go even higher, because ਇਹ legacy, ਇਹ ਸਾਡੀ generation ਦੀ legacy ਹੈਗੀ ਆ, that ਜਿਹੜਾ ਸਾਡੇ ਪਹਿਲਾਂ ਜਿਹੜੇ ਇੱਥੇ families ਇੱਥੇ ਆਏ ਸੀਗੇ, ਜਿਹਨੀ ਸਾਨੂੰ opportunity ਦਿੱਤੀ, ਹੁਣ ਅਸੀਂ ਇਹ ਜਿਹੜੀ opportunity, it will never disappear. ਉਹ ਜਿਹੜੇ systemic racism ਜਿਹੜੇ ਇੰਨੇ protest ਕਰਦੇ, or even ਜਿਹੜੇ violence act show ਕਰਦੇ, ਉਹੀ ਚਾਹੁੰਦੇ ਹੈਗੇ ਆ ਤੇ ਸਾਨੂੰ ਡਰਾ ਕੇ ਸਾਨੂੰ ਮੋੜ ਕੇ ਇੱਥੇ ਆਪਣੇ box ਦੇ ਵਿੱਚ ਪਾਈਏ, but that's not going to happen. ਸਾਨੂੰ ਪਤਾ ਹੈ ਕਿ ਆਪਣੀ ਜਿਹੜੀ ਸਾਡੇ ਆਪਣੇ communities, even Chinese community, Jewish community, we're going to succeed, because ਇਹ ਜਿਹੜਾ country ਹੈਗਾ is built on diversity, built on immigration. ਜਿਹੜੇ ਆਪਣੇ first nation, ਜਿਹੜੇ ਆਪਣੇ tens of thousands, ਉਹ ਪਹਿਲਾਂ ਉਹੀ ਕਹਿ ਸਕਦੇ ਇਹ ਉਹਨਾਂ ਦਾ ਪਹਿਲਾਂ ਦੇਸ਼ ਸੀਗਾ। ਅਸੀਂ ਜਿਹੜੇ ਹੈਗੇ, we're all immigrants, whether you came 10 years ago or 100 years ago. ਸੋ ਇਹਦੇ ਨਾਲ ਹੀ ਬੜੀ ਸੋਹਣੀ ਗੱਲ ਹੈ, ਮੇਰਾ ਨੈਕਸਟ ਕੁਐਸਚਨ ਹੀ ਉਹਦੇ ਨਾਲ ਰਿਲੇਟਡ ਸੀਗਾ। ਆਪਣੇ ਇੰਡੀਜਨਸ ਪੀਪਲ ਹੈ, ਇਹਨਾਂ ਨਾਲ ਜਿਹੜਾ ਵਿਤਕਰਾ ਹੋਇਆ, ਰੈਜ਼ੀਡੈਂਸ਼ੀਅਲ ਸਕੂਲ ਦੀ ਜਿਹੜੀ ਹੈਗੀ ਹੈ, ਅਨਮਾਰਕ ਜਿਹੜੀਆਂ ਆਪਾਂ ਨੂੰ ਇਹਨਾਂ ਦੀਆਂ ਬੋਡੀਜ਼ ਵਗੈਰਾ ਹੁਣ ਮਿਲ ਰਹੀਆਂ, ਮਤਲਬ ਇਹਦੇ ਨਾਲ ਰੌਂਗਟੇ ਖੜੇ ਹੋ ਜਾਂਦੇ ਹੈ ਵੀ ਇੰਨਾ ਇੰਬੈਡਡ ਇਹ ਜਿਹੜਾ ਰੇਸਿਜ਼ਮ ਸੀਗਾ, ਜਿਹੜੇ ਫਰਸਟ ਪੀਪਲ ਆਏ ਹੈ ਨਾ ਜੀ, ਤੇ ਉਹ ਉਸ ਦੇ ਬਾਰੇ ਆਈ ਨੋ ਯੂ ਟਾਕ ਅਬਾਊਟ ਰੀਕਨਸੀਲੀਏਸ਼ਨ ਐਂਡ ਆਲ ਦਾ ਐਫਰਟਸ ਲਿਬਰਲ ਪਾਰਟੀ ਇਜ਼ ਮੇਕਿੰਗ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਹਾਂਜੀ, ਐਕਚੁਅਲੀ ਮੈਂ ਕੈਮਲੂਪਸ ਨੂੰ ਗਿਆ ਸੀਗਾ, ਐਂਡ ਉੱਥੇ ਉਹਨਾਂ ਦੇ ਸਕੂਲ ਨੂੰ ਮਿਲੇ, ਆਪਣੇ ਉੱਥੇ ਹਿਸਟਰੀ ਦੇਖੀ, ਕਈ ਉੱਥੇ ਆਪਣੇ ਫਰਸਟ ਨੇਸ਼ਨਸ ਹੋਰ ਪ੍ਰੋਵਿੰਸ ਤੋਂ ਵੀ ਆਏ ਸੀਗੇ, ਉਹਨਾਂ ਨੇ ਵੀ ਗੱਲਬਾਤ ਕੀਤੀ, just to personally to show my respect and ਆਪਣਾ condolence ਉਹਨਾਂ ਨੂੰ ਭੇਜੀਏ। but ਜਿਹੜੀ reconciliation ਹੈਗੀ, it takes leadership. ਜਿਹੜਾ ਪ੍ਰਾਈਮ ਮਿਨਿਸਟਰ ਪਾਲ ਮਾਰਟਨ ਸੀ, ਉਹਨੇ ਟਰਾਈ ਕੀਤੀ ਸੀਗੀ that ਜਿਹੜੀ ਕਲੋਨਾ ਅਕੋਰਡ ਇੱਕ ਜਦੋਂ ਪ੍ਰਾਈਮ ਮਿਨਿਸਟਰ ਸੀਗੇ, ਉਦੋਂ we would ਆਪਣਾ reconciliation ਉਦੋਂ ਸ਼ੁਰੂ ਹੋ ਜਾਣਾ ਸੀਗਾ under a liberal leadership, but ਉਦੋਂ Jack Layton and the NDP toppled the government, and Prime Minister Harper the Conservatives ਉਦੋਂ ਆਏ। 10 ਸਾਲ ਲਈ ਜਿਹੜੀ reconciliation ਹੈ ਸਾਰੀ ਬੰਦ ਹੋ ਗਈ, ਇਹ ਪਹਿਲਾਂ ਸ਼ੁਰੂ ਹੋ ਜਾਣਾ ਸੀਗਾ। So when we came into government, ਅਸੀਂ ਇਹ ਜਿਹੜਾ wrong ਅਸੀਂ change ਕਰਨਾ ਚਾਹੁੰਦੇ ਸੀ। So ਸਾਨੂੰ ਪਤਾ ਜਿਹੜੇ ਹੁਣ legacy ਹੈਗੇ ਕਿੰਨੇ generation ਦੇ, ਇਹ overnight ਤਾਂ ਨਹੀਂ ਠੀਕ fix ਕਰ ਸਕਦੇ, but ਇਹ ਜਿਹੜਾ ਹੁਣ ਅਸੀਂ difficult conversation ਹੈਗਾ, ਇਹ ਤਾਂ ਹੋਣਾ ਸੀਗਾ, because just because ਅਸੀਂ believe ਕਰਦੇ ਜਿਹੜਾ ਇੰਨਾ ਉਹਨੂੰ support ਦਿੰਦੇ ਹੈਗੇ ਆ, it doesn't mean
ਉਹ ਜਿਹੜੇ wrongs of the past ਉਹਦੇ ਬਾਰੇ we're just going to forget about that. ਇਹ ਤਾਂ ਆਉਣੇ ਸੀਗੇ, but that's what we needed, that ਸਾਰਿਆਂ ਨੂੰ ਪਤਾ ਲੱਗੇ what the history was. ਹੁਣ I give you an example, ਜਿਹੜੇ special equipment ਉਹ use ਕਰਦੇ ਸੀਗੇ, and we in the military ਨੇ ਅਸੀਂ support provide ਕੀਤੀ ਸੀਗੀ just to make sure ਜਿੱਥੇ ਜਾ ਸਕਦੇ ਉੱਥੇ ਆਪਣੇ scientists ਨਾ help ਕਰ ਸਕਦੇ ਆ. That's what a government does. ਅਸੀਂ ਸਾਨੂੰ ਨਹੀਂ ਕੋਈ ਡਰ ਹੈਗਾ that ਇਹ ਜਿਹੜੇ difficult issues ਗੱਲਬਾਤ ਹੋਣੀ. It's important. Our government wants it because ਸਾਰੇ ਦੇਸ਼ ਨੂੰ ਪਤਾ ਲੱਗੇ ਇਹ ਹਿਸਟਰੀ ਕਿੰਨੀ ਮੁਸ਼ਕਿਲ ਦੇ ਨਾਲ ਜਿਹੜੇ ਇੰਡੀਜਨਸ ਆਪਣੇ ਪਹਿਲਾਂ ਜਿਹੜੇ ਆਏ ਸੀਗੇ ਉਹਨਾਂ ਨੂੰ ਦੇਖੋ ਕਿ ਉਹਨਾਂ ਦਾ ਕਿੰਨੇ ਇੰਨੀ ਟ੍ਰੈਜਡੀ ਨਾਲ ਕੀ ਹੋਇਆ. Just imagine ਹੁਣ ਆਪਣੇ ਨਿਆਣੇ ਹੈਗੇ ਆ that at a young age ਕੋਈ ਗਵਰਨਮੈਂਟ ਆ ਕੇ ਉਹਨਾਂ ਨੂੰ ਉੱਥੋਂ ਫੋਰਸਫੁਲੀ ਲੈ ਕੇ ਉੱਥੇ ਆਪਣੇ ਸਕੂਲ ਦੇ ਵਿੱਚ ਉੱਥੇ ਪਾ ਦੇਣਾ and tell them ਜਿਹੜਾ ਤੁਹਾਡੀ ਆਈਡੈਂਟੀਟੀ ਹੈਗੀ ਇਹ ਭੁੱਲੋ and beat their out of them. And so hurtful. It is. Yeah, it needs to be heard. People needs to know. It needs to hurt. So ਸਾਰਿਆਂ ਨੂੰ ਪਤਾ ਲੱਗੇ that what it was about. That's what our country is about. More importantly, that's what our government is about. We want to make this happen. But ਜਿਹੜੇ solutions ਹੈਗੇ, we as a government not going to give the solutions. ਅਸੀਂ ਤਾਂ ਉਹਨਾਂ ਨੂੰ resources support ਦੇਣੇ. ਜਿਹੜੇ solutions ਉਹ ਆਪ ਆਪਣੇ indigenous leadership ਹੈ ਨਾ ਉਹ ਆਪ ਲੱਭੂਗੇ because ਇਹ ਜਿਹੜਾ if we're going to get out of this it's only through them. It's not a government telling them what to do. And Mr. Sajjan, Catholic ਦੇ ਆਪਣੇ ਜਿਹੜੇ ਹੈਡ ਕਹਿ ਲਓ ਜਾਂ ਮਿਸਟਰ ਪੋਪ ਹੈਗੇ ਆ ਮਤਲਬ ਉਹਨਾਂ ਨੇ ਜਿਵੇਂ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਇੱਥੇ ਆ ਕੇ ਮਾਫੀ ਮੰਗਣੀ ਚਾਹੀਦੀ ਉਹਨਾਂ ਨੂੰ ਕੀ ਮਾਫੀ ਮੰਗਣ ਝਿਜਕ ਹੈ ਜਦੋਂ ਕਿ ਇੰਨੇ ਆਪਣੇ ਕਾਮੇ ਕਾਟਾ ਮਾਰੂ ਦੀ ਉਹਨਾਂ ਨੇ ਮਾਫੀ ਮੰਗੀ ਕਿਉਂਕਿ ਆਪਣੇ ਜਿਹੜੇ ਲੋਕਾਂ ਨੂੰ ਇਹਨਾਂ ਨੇ ਵਾਪਸ ਮੋੜਤਾ ਸੀਗਾ. ਸੋ ਮਤਲਬ ਇਨ ਦਿਸ ਟਾਈਮ ਐਂਡ ਏਜ ਵਾਟਸ ਪੋਪ ਇਜ਼ ਥਿੰਕਿੰਗ ਨਾਟ ਅਪੋਲੋਜਾਈਜ਼ਿੰਗ. So I mean ਮੈਂ ਤਾਂ ਨਹੀਂ ਕਹਿ ਸਕਦਾ what the Pope is thinking ਉਹਦੀ I mean Pope ਦੀ ਕਾਫੀ ਅਸੀਂ ਸਾਰੇ ਉਹਦੇ ਰਿਸਪੈਕਟ ਕਰਦੇ ਹਾਂ ਨਾ but ਅਸੀਂ ਸਾਨੂੰ ਕਮਿਊਨਿਟੀ ਨੂੰ ਆਪ ਪਤਾ the power of apology. ਅਸੀਂ ਕੋਈ ਪੈਸੇ ਨਹੀਂ ਲੱਭਦੇ ਸੀਗੇ ਚਾਹੁੰਦੇ ਸੀਗੇ ਬਸ ਚਾਹੁੰਦੇ ਸੀ only thing we wanted was apology, acknowledgement. ਉਹਦੇ ਨਾਲ healing ਸ਼ੁਰੂ ਹੋ ਜਾਂਦੀ ਆ. So that's why ਜਿਹੜੀ apology ਹੈਗੀ from the Catholic Church, from the Pope is so important. So that ਆਪਣੇ ਜਿਹੜੇ ਇੰਡੀਜਨਸ ਆਪਣੇ ਉਹਦੇ ਨਾਲ ਮਿਸਟਰ ਸੱਜਣ ਹੀਲਿੰਗ ਸ਼ੁਰੂ ਹੋ ਜਾਂਦੀ ਹੈ. ਹਾਂਜੀ ਹੀਲਿੰਗ ਸ਼ੁਰੂ ਮਾਫੀ ਜੇ ਓਨੈਸਟ ਦਿਲੋਂ ਮਾਫੀ ਮੰਗੀ ਹੁੰਦੀ ਹੈ ਉਹਨੇ ਇਹ ਤਾਂ ਚੀਜ਼ ਤਾਂ ਚੇਂਜ ਕਰਨੀ ਨਹੀਂ ਪਰ ਇਟ ਸਟਾਰਟ ਅ ਗੁੱਡ ਕੋਰਸ. ਐਗਜ਼ੈਕਟਲੀ ਹੈ ਨਾ ਜੀ. ਸੋ ਆਪਣੇ ਕੋਲ 5 ਮਿੰਟ ਹੋਰ ਹੈਗੇ ਆ ਮਿਸਟਰ ਸੱਜਣ ਬਿਕਾਜ਼ ਯੂ ਆਰ ਬਿਜ਼ੀ ਕੈਂਪੇਨ. ਸੋ ਜਿਹੜੀ ਰੇਸ ਹੈਗੀ ਮਿਸਟਰ ਸੱਜਣ ਗੈਟਿੰਗ ਵੈਰੀ ਟਾਈਟ and according to the polls heading to again a minority government. ਤੇ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਤੇ ਤੁਹਾਡੀ ਰਾਈਡਿੰਗ 'ਚ ਕਿਸ ਤਰ੍ਹਾਂ ਦਾ ਤੁਹਾਨੂੰ ਜਦੋਂ ਤੁਸੀਂ ਡੋਰ ਨੌਕਿੰਗ ਜਾਂਦੇ ਆ ਲੋਕਾਂ ਨਾਲ ਗੱਲਾਂ ਕਰਦੇ ਆ ਕਿਸ ਤਰ੍ਹਾਂ ਦੇ ਸੁਣਨ ਨੂੰ ਵਿਚਾਰ ਮਿਲ ਰਹੇ? First of all ਜਿਹੜੇ polls ਹੁੰਦੇ ਹਨ the only polls that matter is ਆਪਣੇ election day and more importantly ਜਿਹੜਾ election ਜਿਹੜਾ ਹੁੰਦਾ it's not about polls, it's not about opportunity ਹੁੰਦੀ that we as a party or us as individuals ਆਪਣੇ constituents ਨੂੰ Canadians ਨੂੰ ਦੱਸੀਏ what are ਤੁਸੀਂ ਆਪਣੇ community ਲਈ ਤੁਸੀਂ ਕੀ ਕਰਨਾ ਹੈਗਾ ਤੁਸੀਂ ਆਪਣੀ country ਲਈ ਤੁਹਾਡਾ plan ਕੀ ਹੈਗਾ. So ਅਸੀਂ we have clearly demonstrated ਸਾਡਾ ਜਿਹੜਾ plan ਹੈਗਾ ਆਪਣਾ is to continue ਆਪਣੇ Canadians invest ਕਰਨ ਦਾ to making sure that ਜਿਹੜਾ ਆਪਣਾ pandemic ਜਿੱਦਾਂ ਅਸੀਂ ਹੁਣ as a government we've got them out number 1 in vaccine around the world. ਜਿਨ੍ਹਾਂ ਨੂੰ support ਚਾਹੀਦੀ ਸੀਗੀ ਉਹਨਾਂ ਨੂੰ ਮਿਲ ਗਈ. ਹੁਣ ਜਿਹੜਾ ਡੇ ਕੇਅਰ ਹੈਗਾ ਕਿੰਨਾ ਸਾਨੂੰ ਕਮਿਊਨਿਟੀ ਲਈ ਜਿੰਨਾ ਜ਼ਰੂਰੀ ਹੈਗਾ $10 a day care. British Columbia ਨੇ already agreements sign ਕਰ ਦਿੱਤੀ. So it doesn't matter ਜਿਹੜੇ polls ਹੈਗੇ whatever the Canadians ਜਿਹੜੇ decide it is the right decision. But I always say is this, look at the leader in the last 2 years ਜਦੋਂ emergency ਆਪਣੀ country ਦੀ ਆਈ which government was it that pulled them out? And I don't know how many times conservatives ਜਿਹੜੇ supporters ਸੀ ਕਿੰਨਾ ਮੈਨੂੰ ਕਿਹਾ that if they were in power ਉਹਨਾਂ ਨੂੰ support ਨਹੀਂ ਮਿਲਣੀ ਸੀਗੀ. And Aaron O'Toole ਹਾਲੇ ਵੀ ਕਹਿੰਦਾ ਜਿਹੜੇ vaccines mandatory ਨਹੀਂ ਕਰਦੇ ਹੈਗੇ. Former Prime Minister Harper ਉਹ ਕਹਿੰਦਾ ਸੀਗਾ ਦੇਖੋ ਐਵੇਂ government ਐਵੇਂ ਪੈਸੇ ਖਰਚ ਦਿੰਦੇ ਹੈਗੇ ਆ but ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ rent ਚਾਹੀਦਾ ਸੀਗਾ ਜਿਨ੍ਹਾਂ ਨੂੰ grocery ਚਾਹੀਦੀ ਸੀਗੀ ਔਰ ਜਿਹੜੇ businesses ਨੇ ਆਪਣੇ employees ਉਹਨਾਂ ਨੂੰ lay off ਕਰਨੇ ਪੈਣੇ ਸੀ. So government is there for the people and we'll always ਜਿਹੜੇ ਆਪਣੇ Canadians fully support ਕਰੂੰਗੇ.
ਤੇ ਤੁਹਾਡੀ ਰਾਈਡਿੰਗ ਮਿਸ ਸੱਜਣ ਜਦੋਂ ਤੁਸੀਂ ਜਾਂਦੇ ਆ ਲੋਕਾਂ ਨਾਲ ਗੱਲਾਂ ਕਰਦੇ ਉਹਨਾਂ ਦੇ ਕੀ ਕੰਸਰਨ ਅਫੋਰਡੇਬਿਲਟੀ ਇਜ਼ ਵਨ ਇਸ਼ੂ ਹੋਰ ਕੀ ਸੁਣਨ ਨੂੰ ਮਿਲ ਰਿਹਾ ਸਾਡੀ ਜਿਹੜੀ ਰਾਈਡਿੰਗ ਆਈ ਮੀਨ ਸੋ ਇਟਸ ਸੋ ਹੰਬਲ ਜਸਟ ਬਿਕਾਜ਼ I grew up here ਇੱਥੇ ਮੈਂ ਪੁਲਿਸ ਕੀਤਾ ਸੀਗਾ ਆਪਣੇ ਕਮਿਊਨਿਟੀ ਦੇ ਵਿੱਚ it comes down to individual families ਉਹਨਾਂ ਨੂੰ ਕੀ ਚਾਹੁੰਦੇ ਹੈਗੇ ਆ the number one thing is I want to make sure that ਆਪਣੇ ਜਿਹੜੇ ਸਾਡੇ ਨਿਆਣੇ making sure that we can raise them in a safe secure environment ਉਹਨਾਂ ਨੂੰ opportunity so ਜਿਹੜੇ ਉਹਨਾਂ ਨੂੰ ਪਤਾ ਹੈਗਾ ਜਿਹੜਾ Canada Child Care Benefit ਜਿਹੜਾ 2015 after we got elected was so important in our riding ਸਾਡੀ ਜਿਹੜੀ riding ਹੈਗੀ ਆ ਜਿਹੜੀ medium income ਹੈਗਾ it's actually lower than the provincial average so ਜਿਹੜੇ Canada Child Care Benefit is so important ਹੁਣ ਜਿਹੜਾ day care ਦਾ ਅਸੀਂ announce ਕੀਤਾ ਹੈਗਾ it's going to be very important for the riding affordability ਹੁਣ ਦੇਖੋ ਜਿਹੜੇ opportunity ਜਿਹੜੇ a clear plan towards affordability for the students and more importantly ਜਿਹੜੇ students ਜਿਹੜੇ ਹੈਗੇ ਉਹਨਾਂ ਦੀ ਜਿਹੜੀ interest will clear that as well that's what they're looking for ਉਹ opportunity ਚਾਹੁੰਦੇ just like ਜਦੋਂ ਅਸੀਂ ਪਹਿਲਾਂ ਆਏ ਸੀਗੇ any parents to making sure that they can raise their kids and making sure they have proper successful future and ਜਿਹੜੇ ਆਪਣੇ parents ਹੈਗੇ or grandparents ਉਹਨਾਂ ਨੂੰ that they live with dignity and I was so proud that ਅਸੀਂ on the Sunset the senior center announcement ਹੋਈ with direct funding from the federal government even though province ਨੇ ਨਾ ਕੀਤਾ ਸੀਗਾ so Mr. Sajjan ਆਪਣੇ ਥੈਂਕ ਯੂ ਫਸਟ ਆਫ ਆਲ ਫॉर योर टाइम ਮੈਨੂੰ ਪਤਾ ਬਹੁਤ ਹਰ ਰਾਈਡਿੰਗ ਦੇ ਵਿੱਚ ਬੜੀ ਕਸ਼ਮਕਸ਼ ਬੜੀ ਕਲੋਜ਼ ਰੇਸਿਸ ਬਣ ਰਹੀਆਂ ਆ ਸਾਡੇ ਜਿਹੜੇ ਵਿਊਅਰਸ ਹੈ ਆਖਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਬਸ ਪਹਿਲਾਂ ਆਲ ਦ ਵਿਊਅਰਸ ਮੈਂ ਧੰਨਵਾਦ ਕਰਨਾ ਚਾਹੁੰਦਾ that ਦੇਖੋ ਆਪਣੇ ਜਦੋਂ ਪਿੱਛੇ ਦੇਖੋ ਜਿਹੜਾ ਆਪਣੇ ਕਮਿਊਨਿਟੀ ਨੇ ਕਿੰਨੀ ਮੁਸ਼ਕਿਲ ਨਾਲ ਸਾਨੂੰ ਵੋਟ ਮਿਲੀ ਹੁਣ ਅਸੀਂ ਆਪਣੇ ਡਿਫਰੈਂਟ ਪੋਜੀਸ਼ਨਸ ਡਿਫਰੈਂਟ ਪਾਰਟੀਆਂ ਦੇ ਨਾਲ ਆਪਣਾ ਅਸੀਂ ਕੈਂਪੇਨ ਕਰ ਸਕਦੇ but ਇਹ ਪਲੀਜ਼ ਕੋਈ no one should forget ਜਿਹੜਾ ਜਸਟਿਨ ਟਰੂਡੋ ਦਾ ਫਾਦਰ ਸੀਗਾ ਪ੍ਰਿਯਾ ਟਰੂਡੋ ਸਾਡੇ ਸਾਰੇ ਕਮਿਊਨਿਟੀਜ਼ ਨੂੰ ਮਲਟੀਕਲਚਰਲਿਜ਼ਮ ਨੂੰ ਇੱਥੇ ਸ਼ੁਰੂ ਕੀਤਾ ਸਾਨੂੰ ਓਪਰਚੁਨਿਟੀ ਦਿੱਤੀ ਹੁਣ ਜਸਟਿਨ ਟਰੂਡੋ ਨੇ is taking things to the next level ਇਹ ਜਿਹੜਾ ਹੈਗਾ is so important that we send a very powerful message not just for our country but for the rest of the world so ਬਹੁਤ ਧੰਨਵਾਦ ਮਿਸ ਸਾਜਨ and good luck to you and keep up the good work for our communities and communities at large ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਅੱਜ ਸਾਡੀ ਗੱਲ ਹੋ ਰਹੀ ਸੀ ਆਪਣੇ ਡਿਫੈਂਸ ਮਿਨਿਸਟਰ ਮਿਸਟਰ ਹਰਜੀਤ ਸਿੰਘ ਸਾਜਨ ਜਿਹੜੇ ਕਿ ਵੈਨਕੂਵਰ ਸਾਊਥ ਤੋਂ ਅਗੇਨ ਇਲੈਕਸ਼ਨ 2021 ਦੇ ਵਿੱਚ ਇਲੈਕਸ਼ਨ ਲੜ ਰਹੇ ਹੈ ਤੇ ਉਹਨਾਂ ਨੇ ਕਾਫੀ ਜਿਹੜੇ ਮੁੱਦੇ ਹੈਗੇ ਆ ਆਪਣੇ ਉਹਨਾਂ ਦੇ ਬਾਰੇ ਗੱਲਬਾਤ ਕੀਤੀ ਡਿਫੈਂਸ ਬਾਰੇ ਗੱਲ ਕੀਤੀ ਆਪਣੀ ਕਮਿਊਨਿਟੀਜ਼ ਦੀ ਗੱਲ ਕੀਤੀ ਰੇਸਿਜ਼ਮ ਦੀ ਗੱਲ ਕੀਤੀ ਇੰਡੀਜਨਸ ਪੀਪਲ ਦੀ ਗੱਲ ਕੀਤੀ ਸੋ ਇਹ ਜਿਹੜਾ ਵਿਚਾਰ ਵਟਾਂਦਰਾ ਆ ਇਹ ਆਪਣੇ ਲਈ ਬਹੁਤ ਜ਼ਰੂਰੀ ਹੈ ਪਾਰਟੀਆਂ ਦੇ ਪਲੇਟਫਾਰਮ ਜ਼ਰੂਰੀ ਦੇਖਣੇ ਹੈ ਤੇ ਫਿਰ ਆਪਾਂ ਡਿਸਾਈਡ ਕਰਨਾ ਹੈ ਕਿ ਕਿਹੜਾ ਵਧੀਆ ਰੈਪਰੈਜ਼ੈਂਟੇਟਿਵ ਆਪਾਂ ਨੂੰ ਰੈਪਰੈਜ਼ੈਂਟ ਕਰ ਸਕਦਾ ਹੈ ਆਪਣੀ ਕਮਿਊਨਿਟੀ ਲਈ ਨਹੀਂ ਬਲਕਿ ਸਾਰੀਆਂ ਕਮਿਊਨਿਟੀ ਲਈ ਜਿਹੜੇ ਕੰਮ ਕਰ ਸਕਦੇ ਆ ਇਸੇ ਹੀ ਤਰ੍ਹਾਂ ਸਪੈਸ਼ਲ ਐਡੀਸ਼ਨ ਦੇ ਨਾਲ ਡਿਸੀਜਨ 2021 ਹੋਰ ਵੀ ਨੁਮਾਇੰਦਿਆਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਧੰਨਵਾਦ